ਜੀ ਵੀਰ ਜੀ क्या हाल है ਵੀਰਾ ਜੀ ਬੜੀਆ ਬੜੀਆ ਤੁਸੀਂ ਸੁਣਾਓ ਆ ਗੱਡੀ ਗੱਡੀ ਦਾ ਰੱਖੀ ਵਿਕਾਊ ਹੈ ਗੱਡੀ ਅੱਛਾ ਰੰਗ ਰੋਂਗ ਵੀਰਾ ਰੰਗ ਰੂੰਗ ਕਰਾ ਕੇ ਲਿਆਂਦਾ ਮੈਂ ਪਟਿਆਲੇ ਦੇ ਜਾਂਦੀ ਹੁਣੀ ਕੰਮ ਕਰਾ ਕੇ ਗੱਡੀ ਸੀਸੇ ਐਚਡੀ ਪਾਏ ਇਸੇ ਤੁਸੀਂ ਜਾਣਾ ਤਾਂ ਦੇਖੋ ਇੱਕ ਸਾਈਡ ਗਲਾਸ ਟੁੱਟਿਆ ਤਾਂ ਉਹ ਕੰਮ ਕਰਾਉਣਾ ਪੈਣਾ ਮਾੜਾ ਤੁਹਾਨੂੰ ਦੇਖਣੇ ਪੈਣਾ ਹੋਈ ਚਲੋ ਪਾ ਕੇ ਦੇ ਦੂੰਗਾ ਤੁਹਾਨੂੰ ਹੋਈ ਬਾਕੀ ਸਕਰੀਨ ਤੇ ਨੰਬਰ ਪਾ ਦੀ ਵੀਰਾ ਗੱਡੀ ਬਕਾਊਗਾ ਗੱਡੀ ਦੇ ਜਿਹੜੇ ਮੈਂ ਮਾਡਲ ਕਿੰਨਾ ਇਹਦਾ ਜੀ ਮਾਡਲ ਹੋਣੀ ਇਹ ਆਪਣੇ 15 16 ਮਾਡਲ ਗੱਡੀ ਹੈ ਜਾਊਂਗੀ ਸਾਰੇ ਜਾਊਂਗੀ ਨਾ ਸਾਰੇ ਬਾਕੀ ਜਾਊਂਗੀ ਆਪਣਾ ਬੰਦਾ ਹੁੰਦਾ 15 ਲੱਖ ਦੇ ਦੇਣੇ ਉਦਾਂ ਫਿਰ ਰੱਖਿਆ 18 ਰੱਖ ਸਕਦੇ ਕੋਈ ਨਾ ਕਰਦੇ ਆ ਇਹਦਾ ਹਿੱਲਾ ਇਹ ਬਾਕੀ- ਵੀਰਾ ਤਾਂ ਹੁਣ ਪੇਪਰ ਰਾਦੀਏ ਨਾਮ ਕੱਲ ਦਿੰਦਾ ਤੁਹਾਨੂੰ ਪੇਪਰ ਤਾਂ ਫਿਰ ਕਿਆ ਨਾ ਲੈਂਦੇ ਹੁਣ ਕਿਆ ਕਰਨੇ ਤੁਹਾਡੇ ਪੇਪਰ ਇਹ ਕੱਲ ਨੂੰ ਨਾ ਕੰਮ ਗਿਆ ਹੋ ਜਾ ਯਾਰ ਟਾਇਰ ਚੰਗੇ ਆ ਟਾਇਰ ਤੁਸੀਂ ਜਾਣੋਗਾ ਟਾਇਰ ਪਵਾਏ ਨਾ ਇਹ ਰੇਡੀਅਲ ਟਾਇਰ ਸਾਰੇ ਚੱਲ ਰਾਜੂਲਰਾ ਐਨ ਲੱਗੀਆਂ ਗੱਡੀ ਨੂੰ ਮੈਂ ਕਰ ਲਈਏ ਸੌਦਾ ਫਿਰ ਤੁਸੀਂ ਦੱਸੋ ਕੋਈ ਨਾ ਸਵੇਰ ਨੂੰ ਫਿਰ ਚਲੋ ਰੇਟ ਡੀਲ ਡਨ ਹੈ ਫਿਰ ਠੀਕ ਹੈ